ਪੱਟੀ ਹਲਕੇ 'ਚ ਕਾਂਗਰਸ ਪਾਰਟੀ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ ਜਦੋਂ ਹਰੀਕੇ ਤੋਂ ਉੱਘੇ ਅਕਾਲੀ ਨੇਤਾ ਅਮਰੀਕ ਸਿੰਘ 170 ਪਰਿਵਾਰਾਂ ਸਮੇਤ ਕਾਂਗਰਸ 'ਚ ਸ਼ਾਮਲ ਹੋ ਗਏ। ਇਸ ਮੌਕੇ ਉਹਨਾਂ ਨੂੰ ਹਰਮਿੰਦਰ ਸਿੰਘ ਗਿੱਲ ਨੇ ਸਰੋਪੋ ਦੇ ਕੇ ਸਨਮਾਨਿਤ ਕਰਦਿਆਂ ਕਿਹਾ ਕਿ ਪਾਰਟੀ 'ਚ ਜੀ ਆਇਆ। ਸਰਦਾਰ ਹਰਮਿੰਦਰ ਸਿੰਘ ਗਿੱਲ ਕਾਂਗਰਸ ਉਮੀਦਵਾਰ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਇਸ ਹਲਕੇ 'ਚ ਵਰਕਰਾਂ ਅਤੇ ਵੋਟਰਾਂ ਦਾ ਜੋਸ਼ ਦੇਖ ਕੇ ਲੱਗ ਰਿਹਾ ਹੈ ਕਿ ਸੁਨਾਮੀ ਆਈ ਹੋਈ ਹੈ ਅਤੇ ਸਮੁੱਚਾ ਪੱਟੀ ਹਲਕਾ ਫੈਸਲਾ ਕਰ ਚੁੱਕਾ ਹੈ ਕਿ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ। ਸਰਦਾਰ ਅਮਰੀਕ ਸਿੰਘ ਕੱਟੜ ਟਕਸਾਲੀ ਅਕਾਲੀ ਦੇ ਕਾਂਗਰਸ 'ਚ ਆਉਣ ਨਾਲ ਕਾਂਗਰਸ ਨੂੰ ਹੋਰ ਬਲ ਮਿਲਿਆ ਹੈ। ਇਹ ਯੁੱਗ ਪਲਟਾਊ ਫੈਸਲਾ ਹੈ। ਇਸ ਨਾਲ ਸਿਆਸਤ 'ਚ ਬਹੁਤ ਵੱਡੀ ਤਬਦੀਲੀ ਆਵੇਗੀ ਜਿਸ ਨਾਲ ਪੱਟੀ ਹਲਕੇ 'ਚੋਂ ਅਕਾਲੀ ਦਲ ਦਾ ਮੁਕੰਮਲ ਸਫਾਇਆ ਹੋ ਰਿਹਾ ਹੈ। ਬਿਊਰੋ ਅਨੋਖਾ ਫੈਸਲਾ ਇਹਨਾਂ ਨੇ ਕੀਤਾ ਹੈ ਔਰ ਇਹਨਾਂ ਦੇ ਇਹ ਫੈਸਲੇ ਨਾਲ ਇੱਕ ਗੱਲ ਸਾਬਤ ਹੋ ਗਈ ਹੈ ਕਿ ਹਰੀਕਾ ਨਹੀਂ ਬਲਕਿ ਸਮੁੱਚਾ ਪੱਟੀ ਵਿਧਾਨ ਸਭਾ ਹਲਕਾ ਇਹਨਾਂ ਦੀ ਹੁਣ ਜ਼ਮਾਨਤ ਜ਼ਬਤ ਕਰਾਉਣ ਦਾ ਫੈਸਲਾ ਕਰ ਬੈਠਾ ਹੈ। ਆਦੇਸ਼ ਪ੍ਰਤਾਪ ਦੇ ਜ਼ੁਲਮਾਂ ਤੋਂ ਉਹਦੇ ਸਾਥੀਆਂ ਦੇ ਜ਼ੁਲਮਾਂ ਤੋਂ ਤੰਗ ਆ ਕੇ ਅੱਜ ਲੋਕਾਂ ਨੇ ਫੈਸਲਾ ਕੀਤਾ ਕਿ ਹੁਣ ਇਹਨੂੰ ਰਹਿਣ ਨਹੀਂ ਦੇਣਾ ਔਰ ਇਹ ਜਿਹੜਾ ਅੱਜ ਸਰਦਾਰ ਅਮਰੀਕ ਸਿੰਘ ਜੀ ਟਕਸਾਲੀ ਅਕਾਲੀ ਨੇ ਅਸੀਂ ਅੱਜ ਨੂੰ 25 ਸਾਲਾਂ ਤੋਂ ਜਾਣਦੇ ਹਾਂ ਜਿਹੜਾ ਇਹਨਾਂ ਨੇ ਫੈਸਲਾ ਲਿਆ ਅੰਤਰ ਆਤਮਾ ਨਾਲ ਬੜੇ ਲੰਮੇ ਸੋਚ ਚੋ ਵਿਚਾਰ ਕਰਨ ਤੋਂ ਬਾਅਦ ਆਪਣੇ ਪਰਿਵਾਰ ਆਪਣੇ ਸਮਰਥਨ ਨਾਲ ਵਿਚਾਰ ਵਟਾਂਦਰੇ ਤੋਂ ਬਾਅਦ ਜਿਹੜਾ ਫੈਸਲਾ ਲਿਆ ਇਹ ਯੁੱਗ ਪਲਟਾਊ ਫੈਸਲਾ ਹੈ। ਇਹ ਕੋਈ ਛੋਟਾ ਫੈਸਲਾ ਨਹੀਂ ਇਹਦੇ ਨਾਲ ਪੰਜਾਬ ਦੀ ਸਿਆਸਤ ਵਿੱਚ ਇੱਕ ਬੜੀ ਵੱਡੀ ਤਬਦੀਲੀ ਆਏਗੀ ਔਰ ਪੱਟੀ ਹਲਕੇ ਵਿੱਚ ਮੈਂ ਸਮਝਦਾ ਕਿ ਅਕਾਲੀ ਦਲ ਦਾ ਜਿਹੜਾ ਅਕਾਲੀ ਦਲ ਨਹੀਂ ਜਿਹੜਾ ਕੈਰੋਂ ਅਕਾਲੀ ਦਲ ਆ ਉਹਦਾ ਭੋਗ ਪੈ ਜਾਏਗਾ ਔਰ ਲੋਕ ਇਹਨਾਂ ਲੱਭਿਆ ਕਰਨਗੇ ਬਿਲਕੁਲ ਛੱਡਣ ਵਾਸਤੇ ਭੱਜਣ ਵਾਸਤੇ ਮਜਬੂਰ ਹੋਣਗੇ। ਕਿੰਨੇ ਪਰਿਵਾਰ ਆਏ ਸਰ? ਅੱਜ 170 ਪਰਿਵਾਰ ਤੇ ਇਹਨਾਂ ਨੇ ਹੁਣ ਸ਼ਾਮਲ ਕਰ ਲਿਆ ਤੇ ਹੁਣ ਸਮਝੋ ਵੀ 170 ਇਹਨਾਂ ਨੇ ਹੋਰ ਸ਼ਾਮਲ ਕਰਾਉਣ ਦਾ ਫੈਸਲਾ ਕੀਤਾ ਔਰ ਹਰੀਕੇ ਪੱਤਣ ਜਿੱਥੇ ਕਦੇ ਅਕਾਲੀ ਦਲ ਦੀ 1000 ਜਾਂ 2000 ਯਾਰ ਵੋਟ ਵੱਧਦੀ ਸੀ ਔਰ ਇੱਥੋਂ ਅਕਾਲੀ ਦਲ ਦਾ ਮੁਕੰਮਲ ਸਫਾਇਆ ਹੋ ਗਿਆ। ਸ਼੍ਰੋਮਣੀ ਤਾਂ ਨਹੀਂ ਮੈਂ ਆਖੂੰਗਾ ਅਕਾਲੀ ਦਲ ਬਾਦਲ ਦੇ ਵਿੱਚ ਸੀ ਸਰਕਲ ਪ੍ਰਧਾਨ ਦੇ ਅਹੁਦਾ ਛੱਡ ਕੇ ਅਤੇ ਮੈਂ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਅਲਵਿਦਾ ਕਹਿ ਕੇ ਅਤੇ ਮੈਂ ਕਾਂਗਰਸ ਪਾਰਟੀ ਨੂੰ ਸਮਰਥਨ ਦੇਣ ਦਾ ਸਰਦਾਰ ਹਰਮਿੰਦਰ ਸਿੰਘ ਗਿੱਲ ਨੂੰ ਫੈਸਲਾ ਕੀਤਾ। 170 ਪਰਿਵਾਰ ਅੱਜ ਹਰੀਕੇ ਦੇ ਇਸ ਪਾਰਟੀ ਹਰਮਿੰਦਰ ਸਿੰਘ ਗਿੱਲ ਦੀ ਰਹਿਨਮਾਈ ਹੇਠ ਸ਼ਾਮਲ ਹੋਏ ਕਾਂਗਰਸ ਦੇ ਵਿੱਚ। ਅਸੀਂ ਵਾਅਦਾ ਕੀਤਾ ਕਿ ਅਸੀਂ ਇਹਨਾਂ ਨੂੰ ਬਹੁਤ ਹੀ ਲੇਟ ਨਾਲ ਜਿਤਾਉਣਾ। ਬਿਊਰੋ ਰਿਪੋਰਟ, ਮਿਲਾਪ ਨਿਊਜ਼, ਤਰਨ ਤਾਰਨ।